ਅੱਜ ਆਪਾਂ ਬਣਾਵਾਂਗੇ ਦਾਲ ਮੱਖਣੀ। ਇਹਦੇ ਲਈ ਮੈਂ ਦਾਲ ਸੋਕ ਕੀਤੀ ਹੈ, ਬਲੈਕ ਦਾਲ, ਚਨਾ ਦਾਲ ਐਂਡ ਰਾਜਮਾ। ਰਾਤ ਨੂੰ ਸੋਕ ਕਰ ਲਏ ਸੀ। ਹੁਣ ਇਹਨੂੰ ਆਪਾਂ ਲਗਾਵਾਂਗੇ ਪ੍ਰੈਸ਼ਰ ਲਈ ਕੁੱਕਰ ਲੈਣਾ, ਪ੍ਰੈਸ਼ਰ ਕੁੱਕਰ ਇਹਦੇ ਵਿੱਚ ਪਾਵਾਂਗੇ ਤੇ ਇਹਨੂੰ ਆਪਾਂ ਲਾਵਾਂਗੇ ਪ੍ਰੈਸ਼ਰ ਐਟਲੀਸਟ 3 to 4 ਵਿਸਲਸ। ਪਾਣੀ ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ, ਜਿੰਨਾ ਤੁਹਾਨੂੰ ਪਾਣੀ ਚਾਹੀਦਾ ਹੈ, ਮਤਲਬ ਉਨਾ ਹੀ ਪੈਣਾ ਚਾਹੀਦਾ, ਥੋੜਾ ਜਿਹਾ ਉੱਪਰ ਹੋਣਾ ਚਾਹੀਦਾ ਆ। ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਥੋੜੇ ਜਿਹੇ ਮਸਾਲੇ ਲਾਈਕ ਸਾਲਟ ਪਾਵਾਂਗੇ, ਹਾਫ ਚਮਚ ਪਾਵਾਂਗੇ ਹਲਦੀ ਐਂਡ ਥੋੜੀ ਜਿਹੀ ਪਾਵਾਂਗੇ ਰੈਡ ਚਿਲੀ ਤੇ ਦੈਟਸ ਇਟ। ਹੁਣ ਆਪਾਂ ਲਗਾ ਲਵਾਂਗੇ ਪ੍ਰੈਸ਼ਰ। ਕੁੱਕਰ ਰੱਖਤਾ ਗੈਸ ਤੇ ਪ੍ਰੈਸ਼ਰ ਤੇ 4 ਵਿਸਲ ਤੋਂ ਬਾਅਦ ਆਪਾਂ ਇਹਨੂੰ ਚੈੱਕ ਕਰਾਂਗੇ ਕਿ ਕਿੱਦਾਂ ਦਾ ਆ। ਦਾਲ ਆਪਣੀ ਉਬਲ ਗਈ ਆ ਤੇ ਦੇਖ ਸਕਦੇ ਕਿ ਚੰਗੀ ਤਰ੍ਹਾਂ ਭਰ ਗਈ ਆ। ਤੇ ਹੁਣ ਆਪਾਂ ਇਹਨੂੰ ਦੇਵਾਂਗੇ ਤੜਕਾ। ਤੜਕੇ ਲਈ ਮੈਂ ਇੱਧਰ ਪੈਨ ਰੱਖ ਲਿਆ, ਇਹਦੇ ਵਿੱਚ ਪਾਉਂਗੀ ਆਇਲ। ਸਭ ਤੋਂ ਪਹਿਲਾਂ ਤੁਸੀਂ ਬਟਰ ਪਾਉਣਾ ਤਾਂ ਬਟਰ ਵੀ ਪਾ ਸਕਦੇ ਆ, ਮੈਂ ਪਾਉਂਗੀ ਤੇਲ। ਔਰ if you want you can put desi ghee in that, so it's all up to you। टीस्पून में पाए तेल हो गया गर्म। इस मैं खड़े मसाले, 2 बड़ी इलायची, 2 छोटी इलायची, 2 to 3 पावांगे क्लोव्स लौंग, ते हुण आपां ऐड कर देवांगे अनियन। अनियन पाते हैं, इन्हें उपर थोड़ा जिहा ब्राउन होने तक आपां स्लो तो मीडियम हीट तक भुनना है। काली काली नहीं भुनना ताकि सड़ ना जाए। तो इन थोड़ा जिहा टाइम दे के स्लो हीट पे तुसीं इन्हूं चंगी तरह ब्राउन कर लो। ते प्याज अपना थोड़ा जिहा ब्राउन हो गया है तो आप थोड़ा जिहा होर इन्हूं ब्राउन करना। तो जो आप ऐड करांगे टमैटो। तुसीं जिंजर गार्लिक जो पाउणा सब तो पहला जिंजर गार्लिक पा सकते हैं प्याज पाउण तो पहला। तो मैं जिंजर गार्लिक नहीं यूज़ कर रही, तो मैं इसलिए जिंजर गार्लिक नहीं पाया। नाउ आप ऐड करेंगे टमैटो। ये मैं ना प्योरी कर ली है, तो तुम चॉप भी कर सकते हैं, पर आई प्रेफर प्योरी ताकि मसाला पूरा दाल च घुल जाए। तो इसलिए इन्होंने दोनों प्योरी करके पा लो, पेस्ट बना के। तो इन चंगी तरह मिक्स कर लवांगे जदों तक हुण अपना प्याज ऑयल ना छड्ड दे, उन्ना टाइम आप इनू भुनना आ। ਤੇ ਪਿਆਜ਼ ਟਮਾਟਰ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਮੈਂ ਇਹਦੇ ਵਿੱਚ ਐਡ ਕਰੂੰਗੀ ਦਾਲ ਮੱਖਣੀ ਮਸਾਲਾ। ਮੇਰੇ ਕੋਲ MDH ਦਾ ਦਾਲ ਮੱਖਣੀ ਮਸਾਲਾ ਆ। ਜੇ ਤੁਹਾਡੇ ਕੋਲ ਕੋਈ ਹੋਰ ਬ੍ਰਾਂਡ ਦਾ ਮਸਾਲਾ ਹੈ ਤੁਸੀਂ ਉਹ ਵੀ ਯੂਜ਼ ਕਰ ਸਕਦੇ ਆ, ਤੇ ਪਰ ਮੇਰੇ ਕੋਲ ਇਹ ਬ੍ਰਾਂਡ ਦਾ ਹੈ। ਇਹ ਬ੍ਰਾਂਡ ਮੈਨੂੰ ਜ਼ਿਆਦਾ ਵਧੀਆ ਲੱਗਦਾ ਹੈ, ਤੇ ਇਸ ਲਈ ਮੈਂ ਦਾਲ ਮੱਖਣੀ ਵਾਲਾ ਇਹ ਮਸਾਲਾ ਯੂਜ਼ ਕਰੂੰਗੀ। ਤੇ ਇਹਨੂੰ ਥੋੜ੍ਹਾ ਟਾਈਮ ਪਕਾਵਾਂਗੇ ਚੰਗੀ ਤਰ੍ਹਾਂ ਹੁਣ। ਤੇ ਪਕਾਉਣ ਤੋਂ ਬਾਅਦ ਮੈਂ ਇਹਦੇ ਵਿੱਚ ਉਸ ਤੋਂ ਬਾਅਦ ਥੋੜ੍ਹੀ ਜਿਹੀ ਹੋਰ ਰੈੱਡ ਚਿਲੀ ਪਾਈ ਆ, ਕਿਉਂਕਿ ਰੈੱਡ ਚਿਲੀ ਦਾ ਥੋੜ੍ਹਾ ਕਲਰ ਵੀ ਵਧੀਆ ਆ ਜਾਂਦਾ ਆ, ਤੇ ਥੋੜ੍ਹਾ ਮਿਰਚ ਵੀ ਥੋੜ੍ਹੀ ਘੱਟ ਸੀਗੀ। ਤੇ ਇਹਨੂੰ ਚੰਗੀ ਤਰ੍ਹਾਂ ਪਕਾਉਣ ਤੋਂ ਬਾਅਦ ਆਪਾਂ ਤੁਸੀਂ ਦੇਖ ਸਕਦੇ ਆ ਮਸਾਲਾ ਐਨ ਚੰਗੀ ਤਰ੍ਹਾਂ ਭੁੱਜ ਗਿਆ ਆ, ਉਹਨੇ ਆਪਣਾ ਪੂਰਾ ਕਲਰ ਛੱਡ ਦਿੱਤਾ ਆ, ਰੈੱਡ ਮਸਾਲਾ ਹੋ ਗਿਆ ਆ। ਆਪਾਂ ਨੂੰ ਇੱਦਾਂ ਦਾ ਹੀ ਮਸਾਲਾ ਚਾਹੀਦਾ ਹੈ ਜੇ ਤੁਸੀਂ ਵਧੀਆ ਵਾਲੀ ਦਾਲ ਮੱਖਣੀ ਖਾਣੀ ਆ। ਜਿੰਨਾ ਮਸਾਲੇ ਨੂੰ ਤੁਸੀਂ ਜ਼ਿਆਦਾ ਵਧੀਆ ਕੁੱਕ ਕਰੋਗੇ ਉਨਾ ਹੀ ਜ਼ਿਆਦਾ ਵਧੀਆ ਫਲੇਵਰ ਆਊਗਾ। ਤੇ ਇਹਨੂੰ ਆਪਾਂ ਹੁਣ ਪਕਾਉਣ ਤੋਂ ਬਾਅਦ ਇਹਨੂੰ ਆਪਾਂ ਐਡ ਕਰ ਦੇਵਾਂਗੇ ਦਾਲ ਵਿੱਚ। ਤੇ ਦਾਲ ਵਿੱਚ ਐਜ਼ ਰਿਕੁਆਇਰਡ ਜਿੰਨਾ ਵੀ ਪਾਣੀ ਉਹ 'ਚ ਜਾਣਾ ਹੈ ਤੁਸੀਂ ਹੋਰ ਪਾਣੀ ਪਾ ਸਕਦੇ, ਕਰਕੇ ਮੈਨੂੰ ਆਪਣੀ ਦਾਲ 'ਚ ਪਾਣੀ ਥੋੜ੍ਹਾ ਘੱਟ ਲੱਗ ਰਿਹਾ ਸੀ, ਤੇ ਮੈਂ ਥੋੜ੍ਹਾ ਜਿਹਾ ਹੋਰ ਪਾਣੀ ਪਾ ਕੇ ਇਹਨੂੰ ਹੋਰ ਚੰਗੀ ਤਰ੍ਹਾਂ ਪਕਾਉਂਗੀ ਤਾਂ ਜੋ ਮਸਾਲਾ ਜਿਹੜਾ ਆ ਉਹ ਚੰਗੀ ਤਰ੍ਹਾਂ ਪੱਕ ਜਾਵੇ। ਇੱਕ ਵਾਰੀ ਉਬਾਲ ਆਉਣ ਤੋਂ ਬਾਅਦ ਫਿਰ ਮੈਂ ਇਹਦੇ ਵਿੱਚ ਐਡ ਕਰੂੰਗੀ ਕੁਕਿੰਗ ਕਰੀਮ। ਜੇ ਤੁਹਾਡੇ ਕੋਲ ਘਰ ਦੀ ਕਰੀਮ ਹੈਗੀ ਤੁਸੀਂ ਘਰ ਵਾਲੀ ਕਰੀਮ ਵੀ ਯੂਜ਼ ਕਰ ਸਕਦੇ ਆ, ਪਰ ਮੇਰੇ ਤੋਂ ਕੁਕਿੰਗ ਕਰੀਮ ਹੈ ਤਾਂ ਮੈਂ ਇਹ ਵਾਲੀ ਯੂਜ਼ ਕਰੂੰਗੀ। ਇਸ ਤੋਂ ਬਾਅਦ ਕਰੀਮ ਪਾਉਣ ਤੋਂ ਪਹਿਲਾਂ ਮੈਂ ਇਹਦੇ ਵਿੱਚ ਪਾਈ ਹੈ ਥੋੜ੍ਹੀ ਜਿਹੀ ਸ਼ੂਗਰ, ਹਾਫ ਟੀਸਪੂਨ ਕਰਕੇ। ਆਪਾਂ ਇਹਨੂੰ ਮਿੱਠਾ ਬਣਾਉਣ ਲਈ ਸ਼ੂਗਰ ਨਹੀਂ ਪਾਉਣੀ, ਆਪਾਂ ਇਹਨੂੰ ਮਤਲਬ ਜਿਹੜੇ ਆਪਾਂ ਮਸਾਲੇ ਪਾਏ ਆ, ਜਿਹੜੇ ਟਮਾਟਰ ਪਿਆਜ਼ ਆ ਨਾ, ਉਹਦਾ ਟੇਸਟ ਬੈਲੈਂਸ ਕਰਨ ਲਈ ਨਾ, ਤੇ ਆਪਾਂ ਥੋੜ੍ਹੀ ਜਿਹੀ ਸ਼ੂਗਰ ਪਾਵਾਂਗੇ ਤਾਂ ਜੋ ਸਾਰਿਆਂ ਦਾ ਟੇਸਟ ਬੈਲੈਂਸ ਹੋ ਜਾਵੇ। ਇੰਨੀ ਸ਼ੂਗਰ ਨਹੀਂ ਪਾਉਣੀ ਤਾਂ ਕਿ ਤੁਹਾਡੀ ਦਾਲ ਹੀ ਮਿੱਠੀ ਹੋ ਜਾਵੇ, ਬਸ ਥੋੜ੍ਹੀ ਜਿਹੀ ਸ਼ੂਗਰ ਪਾਉਣੀ ਆ। ਤੇ ਉਸ ਤੋਂ ਬਾਅਦ ਮੈਂ ਕਰੀਮ ਐਡ ਕੀਤੀ ਆ, ਤੇ ਨਾਲ ਹੀ ਐਡ ਕੀਤੀ ਹੈ ਮੈਂ ਕਸੂਰੀ ਮੇਥੀ। ਦਾਲ ਆਪਣੀ ਹੋ ਗਈ ਹੈ ਰੈਡੀ, ਤੇ ਹੁਣ ਆਪਾਂ ਇਹਨੂੰ ਕਰਾਂਗੇ ਸਰਵ। ਚੰਗੀ ਤਰ੍ਹਾਂ ਉਬਾਲਾ ਆ ਗਿਆ ਇਹਦੇ ਵਿੱਚ, ਤੇ ਜੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਥੋੜ੍ਹਾ ਜਿਹਾ ਬਟਰ ਪਾ ਸਕਦੇ ਹਾਂ। ਹੁਣ ਮੈਂ ਪਾਉਂਗੀ ਥੋੜ੍ਹਾ ਜਿਹਾ ਬਟਰ ਇਹਦੇ ਵਿੱਚ, ਲਾਈਕ ਦਿਸ, ਇੰਨਾ ਬਟਰ ਇਹਦੇ ਵਿੱਚ ਜਾਊਗਾ। ਤੇ ਹੁਣ ਆਪਾਂ ਇਹਨੂੰ ਕਰਾਂਗੇ ਸਰਵ।
दाल अपनी रेडी हो गई है। इंजॉय करो दाल मखनी।